ਰਾਣੀ ਗੱਲ ਇਹ ਆ, ਮੁੰਡੇ ਨੂੰ ਛੁੱਟੀ ਮਿਲਣ ਦੀ ਆ 10 ਦਿਨਾਂ ਦੀ, ਤੇ ਮੈਂ ਕਿਹਾ ਵੀ 10 ਦਿਨਾਂ ਦੇ ਵਿੱਚ ਵਿਆਹ ਰੱਖ ਦਈਏ। ਮੇਰਾ ਕੋਟ ਪੈਂਟ ਸਵਾਉਣ ਦਾ ਬੜਾ ਚਾਅ ਸੀ ਕਿ ਭਰਾ ਦੇ ਵਿਆਹ ਦੇ ਕੋਟ ਪੈਂਟ ਸਵਾਉਂਗਾ ਵਧੀਆ ਜਿਹਾ, ਪਰ ਹੁਣ ਮੈਨੂੰ ਲੱਗਦਾ ਵਾ ਉਹ ਚਾਅ ਵਿੱਚ ਹੀ ਰਹਿ ਜਾਣਾ। ਅਮਨ ਮੇਰੀ ਸੁਣ ਲਾ ਗੱਲ, ਤੈਨੂੰ ਮੈਂ ਇੱਕ ਗੱਲ ਦੱਸਦਾ, ਮੰਮੀ ਜੀ ਅੱਗੇ ਬੜੇ ਟੈਨਸ਼ਨ 'ਚ ਲੱਗਣ ਡੇ ਆ ਮੈਨੂੰ, ਠੀਕ ਆ, ਤੇ ਉਹਨਾਂ ਨੂੰ ਹਾਂ ਗੱਲ ਕਹਿ ਕੇ ਹੋਰ ਨਾ ਟੈਨਸ਼ਨ ਵਿੱਚ ਪਾਈ। ਮੰਮੀ ਉਹ ਤੇ ਗੱਲ ਤੁਹਾਡੀ ਵੀ ਠੀਕ ਆ, ਹਾਂਜੀ ਪਰ ਹੁਣ ਅਸੀਂ ਇੰਨੀ ਛੇਤੀ ਕਰਾਂਗੇ ਕੀ? ਤੁਹਾਡੇ ਸਾਹਮਣੇ ਵੇਖ ਲਓ, ਅਸੀਂ ਕੋਈ ਤਿਆਰੀ ਨਹੀਂ, ਕੋਈ ਕੁਛ ਨਹੀਂ, ਨਾ ਕੋਈ ਕੱਪੜਾ ਲੀੜਾ ਬਣਾਇਆ। ਹੋਰ ਪੂਜਾ ਚਲਾਈ ਗਈ ਨਹੀਂ ਫੋਨ? ਹਾਂਜੀ ਫੋਨ ਕਾਹਦਾ ਚਲਾਉਣਾ ਹੈ, ਉਹ ਨਾ ਮੰਮੀ ਜੀ ਦਾ ਫੋਨ ਆਉਣ ਡਿਆ ਸੀ ਤੇ ਉਹਨਾਂ ਨਾਲ ਗੱਲ ਕਰਕੇ ਹਟੀ ਸੀ। ਅੱਛਾ, ਤੇ ਉਹ ਕੀ ਨਾ ਜਾਂਦੇ ਹੋ? ਕਹਿਣਾ ਵਿਚਾਰਿਆਂ ਨੇ ਕੀ ਆ ਵਾਵਾ ਨਾ ਉਦਾਸ ਜੇ ਬੜੇ ਲੱਗਣ ਡੇ ਸੀ। ਆਹ ਫਿਰ ਇਕੱਲੇ ਰਹਿੰਦੇ ਆ ਨਾ, ਤੈਨੂੰ ਪਤਾ ਹੀ ਇਕੱਲਾ ਬੰਦਾ ਉਦਾਸ ਹੀ ਹੋ ਜਾਂਦਾ ਫਿਰ। ਹਾਂਜੀ ਹਾਂਜੀ, ਅੱਗੇ ਤੇ ਆਪਾਂ ਦੋਵੇਂ ਜਣੀਆਂ ਬੈਠੀਆਂ ਰਹਿੰਦੀਆਂ ਸੀ, ਗੱਲਾਂ ਬਾਤਾਂ ਮਾਰਦੀਆਂ ਰਹਿੰਦੀਆਂ ਸੀ, ਤੇ ਹੁਣ ਫਿਰ ਹਨਾ। ਮੈਂ ਤੁਹਾਨੂੰ ਇਹ ਪੁੱਛਣਾ ਸੀ ਵੀ ਤੁਹਾਡੀ ਛੁੱਟੀ ਕਿੰਨੀ ਕੁ ਰਹਿ ਗਈ ਭਲਾ? ਛੁੱਟੀ? ਹਾਂਜੀ ਛੁੱਟੀ ਯਾਰ ਰਹਿ ਗਈ 1-2 ਦਿਨ ਦੀ ਛੁੱਟੀ ਰਹਿ ਗਈ ਬਸ। ਕਿਉਂ, ਕੀ ਗੱਲ ਹੋ ਗਈ ਆ? ਗੱਲ ਤੇ ਨਹੀਂ ਕੋਈ ਵੀ ਹੋਈ, ਮੈਂ ਕਹਿੰਦੀ ਹਾਂ ਵੀ ਇੱਕ ਵਾਰੀ ਜਾ ਕੇ ਤੇ ਪਿੰਡ ਹੋ ਆਈਏ, ਹਾਂ ਨਾਲੇ ਮੰਮੀ ਜੀ ਨੂੰ ਮਿਲ ਆਵਾਂਗੇ, ਵਾਵਾ ਉਦਾਸ ਜੇ ਮੁੜ ਕੇ ਤੁਸੀਂ ਵੀ ਫਿਰ ਚੱਲ ਜਾਣਾ ਵਾ। ਚੱਲ ਕੋਈ ਗੱਲ ਨਹੀਂ, ਫਿਰ ਆਪਾਂ ਹੋਣੇ ਪਿੰਡੋਂ, ਕੋਈ ਗੱਲ ਨਹੀਂ ਚੱਲ ਜਾਵਾਂਗੇ। ਤੇ ਬਾਕੀ ਇਹ ਵੀ ਗੱਲ ਨਹੀਂ ਆ ਵੀ ਤੂੰ ਮੇਰੇ ਨਾਲ ਹੀ ਜਾਣਾ ਵਾ, ਮੈਂ ਬਬਲੂ ਹੋਣੀ ਇੱਥੇ ਆ, ਮੰਮੀ ਹੋਣੀ ਆ, ਤੂੰ ਕਿਸੇ ਨਾਲ ਜਾ ਸਕਦੀ ਇਹਨਾਂ ਨਾਲ? ਹਾਂਜੀ ਉਹ ਤੇ ਗੱਲ ਠੀਕ ਆ, ਪਰ ਮੈਂ ਕਹਿੰਦੀ ਵੀ ਚੱਲ ਹੁਣ ਤੁਹਾਡੀ ਛੁੱਟੀ ਰਹਿ ਗਈ ਹੈ ਥੋੜੀ ਨਾਲੇ, ਹੈਨਾ, ਤੇ ਇੱਕ ਵਾਰੀ ਆਪਾਂ ਦੋਵੇਂ ਜਣੇ ਹੋਵਾਂਗੇ ਮੁੜ ਕੇ, ਚਲੋ ਮੈਂ ਬਬਲੂ ਹੋਣਾ ਨਾਲ ਮੰਮੀ ਹੋਣਾ ਨਾਲ ਵੀ ਚੱਲ ਜਾ ਕਰਨਾ। ਤੇ ਤੁਸੀਂ ਹੁਣ ਕਿੱਥੋਂ ਆਏ ਜੇ? ਮੈਂ ਯਾਰ ਟਿਕਟ ਦਾ ਪਤਾ ਕਰਨ ਗਿਆ ਸੀ। ਅੱਛਾ ਅੱਛਾ, ਅਮਨ ਪਕੌੜੇ ਕੱਢਣ ਨਹੀਂ ਆ? ਹਾਂਜੀ, ਮੈਂ ਕਿਹਾ ਚੱਲ ਪਕੌੜੇ ਤੇ ਚਾਹ ਦੇ ਨਾਲ ਪਕੌੜੇ ਕੱਢ ਲੈਣੀ ਆ, ਪਕੌੜੇ ਤੇ ਨਿਕਲ ਗਏ ਆ। ਅਮਨ ਗੱਲ ਸੁਣ ਮੇਰੀ, ਇਹਨੂੰ ਇੰਨਾ ਨਹੀਂ ਪਤਾ ਲੱਗਦਾ ਵੀ ਮੈਂ ਉੱਠ ਕੇ ਚਾਹ ਪਾਣੀ ਬਣਾਉਣਾ, ਹਫ਼ਤਾ ਹੋ ਗਿਆ ਹੀ ਇਹਦੇ ਵਿਆਹ ਨੂੰ, ਹੋਰ ਨਹੀਂ ਤਾਂ ਕੁਛ ਬੰਦਾ ਚਾਹ ਪਾਣੀ ਉੱਠ ਕੇ ਬਣਾ ਲੇ। ਆਹੋ ਮੰਮੀ ਇਹ ਤਾਂ ਗੱਲ ਹੈਗੀ ਆ। ਆਹੋ ਅਮਨ 100 ਕੰਮ ਹੁੰਦੇ ਆ ਘਰ ਦੇ, ਬੰਦਾ ਉੱਠ ਕੇ ਕਵੇ ਵੀ ਮੰਮੀ ਲਿਆ ਮੈਂ ਸਬਜ਼ੀ ਬਣਾਵਾਂ ਮੈਂ ਰੋਟੀ ਪਕਾਵਾਂ, ਇਹਨੂੰ ਤਾਂ ਕੋਈ ਕੰਮ ਨਹੀਂ, ਉੱਦਾਂ ਹੀ ਬੈਠੀ ਹੈ। ਚਲੋ ਕੋਈ ਨਹੀਂ ਮੰਮੀ, ਨਵੇਂ ਨਵੇਂ ਅਜੇ ਹੈਗੇ ਆ, ਆਪੇ ਹੌਲੀ ਹੌਲੀ ਸਿੱਖ ਜਾਣਗੇ, ਕੀ ਪਤਾ ਉਹਨਾਂ ਦਾ ਦਿਲ ਨਾ ਲੱਗਦਾ ਹੋਵੇ। ਚਲੋ ਤੁਸੀਂ ਜਾਓ ਬੈਠੋ ਉਹਨਾਂ ਦੇ ਲਾਗੇ ਤੇ ਮੈਂ ਲਿਆਉਂਦੀ ਚਾਹ ਪਾਵੇ। ਪੂਜਾ ਬਬਲੂ ਤੇ ਅਮਨ ਕੀ ਗੱਲ ਲੱਭਣ ਨਹੀਂ ਦੇ, ਕਿੱਥੇ ਗਏ ਹੋ? ਲੱਭਣਾ ਕੀ, ਉਹ ਬਬਲੂ ਤੇ ਪਤਾ ਨਹੀਂ ਉਹਦਾ ਯਾਰ ਦੋਸਤ ਕੋਈ ਮੁੰਡਾ ਆਇਆ ਸੀ ਗਲੀ ਚੋਂ ਹੀ ਪਤਾ ਨਹੀਂ ਖਰੇ, ਤੇ ਉਹ ਤੇ ਉਹਦੇ ਨਾਲ ਗਿਆ ਬਾਹਰ ਨੂੰ, ਤੇ ਅਮਨ ਹੋਣੀ ਆ ਇੱਥੇ ਕਿਤੇ ਬਾਹਰ ਡਈ ਹੋਣੀ ਕੋਈ ਕੰਮ ਕੁੰਮ ਕਰਨ। ਬਹਿ ਜਾਓ ਮੰਮੀ ਜੀ, ਤੁਸੀਂ ਇੱਦਾਂ ਕਰੋ ਬੈਠੋ ਤੇ ਮੈਂ ਨਾ ਤੁਹਾਡੇ ਲਈ ਚਾਹ ਬਣਾ ਕੇ ਲਿਆਉਂਦੀ ਆ। ਚੱਲ ਕੋਈ ਨਹੀਂ ਪੂਜਾ ਬਹਿ ਜਾ ਤੂੰ, ਅਮਨ ਨੇ ਬਣਾ ਲਈ ਆ ਚਾਹ ਤੇ ਲੱਗੀ ਲਿਆਉਣ। ਲੈ ਹੁਣ ਭਾਂਡੇ ਵੀ ਮੈਂ ਹੀ ਰੱਖਣ ਜਾਵਾਂ, ਜੇ ਮੈਂ ਚਾਹ ਬਣਾ ਕੇ ਪਿਆ ਹੀ ਦਿੱਤੀ ਆ ਤੇ ਬੰਦਾ ਭਾਂਡੇ ਚੁੱਕ ਕੇ ਰਸੋਈ 'ਚ ਰੱਖ ਆਵੇ। ਤੇ ਉਹ ਮੈਂ ਕਹਿਣ ਡਈ ਸੀ ਵੀ ਮੈਂ ਤਿਆਰ ਤੇ ਹੋਈ ਆ ਹੁਣ, ਤੇ ਜੇ ਤੁਹਾਨੂੰ ਬੁਰਾ ਨਾ ਲੱਗੇ ਤੇ ਫਿਰ ਚੱਲੀਏ। ਅੱਛਾ ਚੱਲ ਵੇਖ ਲੈਂਦੇ ਹਾਂ ਫਿਰ। ਵੇਖਣਾ ਕੀ ਆ, ਹੁਣ ਜਾਣਾ ਤੇ ਆਈ ਆ, ਤੇ ਤੁਸੀਂ ਇੱਦਾਂ ਕਰੋ ਜਾਓ ਮਾੜੀ ਜੀ ਮੰਮੀ ਨਾਲ ਗੱਲ ਕਰ ਲਓ। ਚੱਲ ਫਿਰ ਮੈਂ ਪੁੱਛ ਲੈਣਾ ਮੰਮੀ ਨੂੰ। ਆਹੋ ਤੇ ਚੱਲੀਏ ਫਿਰ, ਹੈ ਨਾ? ਠੀਕ ਆ।
ਪੂਜਾ ਆ ਵਾ ਤੇਰੇ ਸੂਟ ਤੇ ਟਾਈਮ ਦਾ ਵਾਧਾ ਘਾਟਾ ਹੋਣ ਕਰਕੇ ਨਾ ਦਰਜੀ ਵੀ ਹੁਣੇ ਦੇ ਕੇ ਗਿਆ ਵਾ ਦੇਖ ਲਾ ਹੁਣ ਪਸੰਦ ਵਾ ਲਫਾਫੇ ਚ ਟੰਗ ਦੇ ਮੰਮੀ ਜੀ ਤੁਹਾਨੂੰ ਪਤਾ ਮੇਰੀ ਛੁੱਟੀ ਵਿੱਚ ਇੱਕ ਦੋ ਦਿਨ ਹੀ ਰਹਿ ਗਏ ਆ ਤੇ ਪੂਜਾ ਕਹਿੰਦੀ ਸੀ ਪਿੰਡ ਜਾਣਾ ਵਾ ਤੇ ਪਿੰਡ ਹੋ ਗਈ ਫਿਰ ਹੁਣ ਵੇਖ ਲਓ ਜਿੱਦਾਂ ਤੁਹਾਨੂੰ ਠੀਕ ਲੱਗਦਾ ਨਹੀਂ ਨਹੀਂ ਠੀਕ ਨਹੀਂ ਲੱਗਦਾ ਜਿੱਦਾਂ ਤੁਸੀਂ ਕਹੋਗੇ ਉਦਾਂ ਕਰਾਂਗੇ ਕੋਈ ਗੱਲ ਨਹੀਂ ਜੇ ਜਾਣਾ ਤੇ ਹੋਵੋ ਚਲੋ ਵੇਖ ਲੈਣੇ ਫਿਰ ਫਿਰ ਮੈਂ ਤਿਆਰ ਤੇ ਹੋਈ ਆ ਚੱਲੀਏ ਫਿਰ ਆਪਾਂ ਚਲੋ ਟਾਈਮ ਨਾਲ ਮੁੜਨ ਵਾਲੇ ਬਣਾ ਗਏ ਹਨਾ ਮੰਮੀ ਜੀ ਹਾਂ ਕੋਈ ਗੱਲ ਨਹੀਂ ਹਾਂ ਚਲੋ ਫਿਰ ਚਲੋ ਚੰਗਾ ਮੰਮੀ ਜੀ ਚੰਗਾ ਧਿਆਨ ਨਾਲ ਜਾਇਓ ਚੰਗਾ ਹਾਂਜੀ ਹਾਂਜੀ ਆਮਨ ਚੱਲੀਏ ਨਹੀਂ ਤੇ ਨਹੀਂ ਕੋਈ ਨਹੀਂ ਘਰ ਵੀ ਕੀ ਕਰਨਾ ਤੂੰ ਕੋਈ ਨਹੀਂ ਹੋ ਆ ਫੇਰ ਚੱਲ ਵੇਖਾਂਗੇ ਚੱਲ ਠੀਕ ਆ ਫਿਰ ਹੈ ਚੰਗਾ ਮੰਮੀ ਜੀ ਚੰਗਾ ਮੰਮੀ ਪਹਿਲਾਂ ਮੈਨੂੰ ਭਾਬੀ ਵੇਖਣ ਨੂੰ ਭੋਲੀ ਲੱਗਦੀ ਸੀ ਪਰ ਜਿਹੜੀ ਅੱਜ ਭਾਬੀ ਨੇ ਚਲਾ ਕੇ ਖੇਡੀ ਆ ਨਾ ਉਹ ਤੋਂ ਮੈਨੂੰ ਭਾਬੀ ਬਹੁਤ ਚਲਾਕ ਲੱਗਦੀ ਹੈ ਅੱਜ ਭਾਬੀ ਸਵੇਰ ਦੀ ਤਿਆਰ ਹੋ ਕੇ ਅੰਦਰ ਹੀ ਬੈਠੀ ਆ ਨਾ ਮੇਰੇ ਲਾਗੇ ਰਸੋਈ ਚ ਆਈ ਆ ਕੋਈ ਕੰਮ ਹੀ ਕਰਾ ਦੇਣ ਲੱਗ ਆਹੋ ਅਮਨ ਗੱਲ ਤੇ ਤੇਰੀ ਠੀਕ ਵਾ ਪੇਕੇ ਜਾਣ ਨੂੰ ਇਹਨੇ ਨਾ ਵਿਪਨ ਨੂੰ ਅੱਗੇ ਕੀਤਾ ਵਾ ਵੀ ਤੂੰ ਪੁੱਛ ਜੇ ਸਾਨੂੰ ਪੁੱਛ ਲੈਂਦੀ ਤਾਂ ਅਸੀਂ ਕਿਹੜੀ ਨਾ ਕਰ ਦੇਣੀ ਸੀਗੀ ਪੁੱਛਦੀ ਤਾਂ ਸਹੀ ਇੱਕ ਵਾਰੀ ਸਾਨੂੰ ਅੱਛਾ ਮੰਮੀ ਵੀਰ ਜੀ ਨੂੰ ਕਿਹਾ ਇਹਨਾਂ ਨੇ ਅੱਗੇ ਆਹੋ ਤੇ ਵਿਪਨ ਨੇ ਮੈਨੂੰ ਪੁੱਛਿਆ ਵਾ ਕਿ ਮੰਮੀ ਮੈਂ ਸਹੁਰੇ ਹੋਵਾਂ ਤੇ ਜੇ ਇਹ ਆਪ ਪੁੱਛ ਲੈਂਦੀ ਤਾਂ ਮੰਮੀ ਤਾਂ ਹਾਂ ਹੀ ਕਰਨੀ ਸੀ ਇਹਨੂੰ ਚਲੋ ਮੰਮੀ ਛੱਡੋ ਪਰਾਂ ਅਸੀਂ ਵੀ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ ਹਾਂ ਤੇ ਉਹ ਮੈਂ ਸੱਚ ਪੁੱਛਣਾ ਸੀ ਬਬਲੂ ਵੀਰ ਕਿੱਥੇ ਗਿਆ ਵਾ ਸਵੇਰ ਦਾ ਆਇਆ ਹੀ ਨਹੀਂ ਅਜੇ ਤੱਕ ਆਹੋ ਅਮਨ ਬਬਲੂ ਤਾਂ ਮੈਨੂੰ ਦੱਸ ਕੇ ਗਿਆ ਸੀ ਕਿ ਮੈਂ ਆਪਣੇ ਯਾਰ ਦੋਸਤ ਦਾ ਬਰਥਡੇ ਆ ਤੇ ਮੈਂ ਉੱਥੇ ਚੱਲਿਆ ਵਾਂ ਕੋਈ ਨਹੀਂ ਹੁਣ ਆਉਣੀ ਵਾਲਾ ਹੋਣਾ ਵਾ ਅੱਛਾ ਅੱਛਾ ਚਲੋ ਠੀਕ ਆ ਤੇ ਮੈਨੂੰ ਉਹ ਦੱਸੋ ਫਿਰ ਬਣਾਉਣਾ ਕੀ ਆ ਅੱਜ ਅੱਜ ਵੇਖ ਲਾ ਗੋਭੀ ਵੀ ਪਈ ਜੇ ਗੋਭੀ ਬਣਾਉਣੀ ਉਹ ਬਣਾ ਲਾ ਨਹੀਂ ਤੇ ਫਿਰ ਦਾਲ ਬਣਾ ਲਓ ਆਹੋ ਚਲੋ ਫਿਰ ਗੋਭੀ ਬਣਾ ਲੈਂਦੀ ਹਾਂ ਚਲ ਇੱਦਾਂ ਹੀ ਕਰ ਲਾ ਆਹੋ ਫਿਰ ਮੈਂ ਲਾਵਾਂ ਤੜਕਾ ਚਲ ਠੀਕ ਆ ਕੁੜੀ ਆ ਵੀ ਗਈ ਆ ਇਹ ਤਾਂ ਹੁਣ ਗੱਲ ਕੀਤੀ ਮੇਰੇ ਨਾਲ ਫੋਨ ਤੇ ਤੇ ਹੈ ਦੱਸ ਇਹਨੂੰ ਕੀ ਹੋਇਆ ਵਾ ਸਤਿ ਸ਼੍ਰੀ ਅਕਾਲ ਮੰਮੀ ਜੀ ਸਤਿ ਸ਼੍ਰੀ ਅਕਾਲ ਕੀ ਹਾਲ ਆ ਠੀਕ ਠਾਕ ਆ ਹਾਂਜੀ ਹਾਂਜੀ ਠੀਕ ਠਾਕ ਆ ਸਤਿ ਸ਼੍ਰੀ ਅਕਾਲ ਠੀਕ ਠਾਕ ਹਾਂਜੀ ਕਿੱਦਾਂ ਤੂੰ ਤਾਂ ਦੱਸਿਆ ਨਹੀਂ ਤਾਂ ਮੈਂ ਹੁਣ ਮੇਰੇ ਨਾਲ ਗੱਲ ਹੋਈ ਤੇਰੀ ਉਹ ਆਜੋ ਮੈਂ ਦੱਸਦੀ ਆ ਤੁਹਾਨੂੰ ਉਹ ਆਜੋ ਇੱਥੇ ਬੈਠੋ ਮੰਮੀ ਦੱਸਣੀ ਆ ਤੁਹਾਨੂੰ ਅੱਛਾ ਤੇ ਕੀ ਗੱਲ ਸੁੱਖ ਵੀ ਆ ਟੈਨਸ਼ਨ ਨਾ ਲਓ ਤੁਸੀਂ ਸਾਰੀ ਸੋਕੀ ਆ ਅੱਛਾ ਆਹੋ ਤੇ ਕਿੱਦਾਂ ਦੱਸ ਕੇ ਵੀ ਆਈ ਆ ਤੁਹਾਨੂੰ ਤੁਸੀਂ ਟੈਨਸ਼ਨ ਕਿਉਂ ਲੈਣ ਦੇ ਹੋ ਮੈਂ ਮੰਮੀ ਨਾਲ ਸਾਰੀ ਗੱਲ ਕਰਕੇ ਪਹਿਲਾਂ ਫੇਰ ਹੀ ਆਈ ਆ ਵੀ ਮੇਰੇ ਨਾਲ ਇਹਨਾਂ ਨੇ ਵੀ ਪੁੱਛਿਆ ਵਾ ਫੇਰ ਹੀ ਆਈ ਆ ਹੀ ਆਪਣੇ ਆਪ ਥੋੜੀ ਆਈ ਆ ਤੁਹਾਨੂੰ ਪਤਾ ਤੇ ਹੈ ਅਜੇ ਤੇ ਨਵੇਂ ਨਵੇਂ ਆ ਅੱਛਾ ਮੈਂ ਚੈਂਦ ਹਾਂਜੀ ਹਾਂਜੀ ਮੰਮੀ ਮੇਰਾ ਨਾ ਤੁਹਾਡੇ ਨਾਲ ਮਿਲਣ ਨੂੰ ਬੜਾ ਜੀ ਕਰਨ ਡਿਆ ਸੀ ਤਾਂ ਹੀ ਤੇ ਮੈਂ ਫਟਾਫਟ ਮੰਮੀ ਨਾਲ ਗੱਲ ਕੀਤੀ ਤੇ ਮੈਂ ਕਿਹਾ ਚੱਲ ਹੋ ਹੀ ਆਉਨੇ ਆ ਅੱਛਾ ਮੰਮੀ ਵੈਸੇ ਨੂੰ ਤੁਸੀਂ ਸੱਚ ਪੁੱਛੋ ਨਾ ਤੇ ਮੇਰਾ ਉੱਥੇ ਮਾਸਾ ਜੀ ਨਹੀਂ ਲੱਗਣ ਡਿਆ ਮੇਰਾ ਨਾ ਜੇ ਤੁਸੀਂ ਗੱਲ ਕੀਤੀ ਨਾ ਤੇ ਮੇਰਾ ਤਾਂ ਨਾ ਇੰਨਾ ਮਿਲਣ ਨੂੰ ਜੀ ਕੀਤਾ ਨਾ ਮੈਂ ਫਟਾਫਟ ਇਹਨਾਂ ਨੂੰ ਕਿਹਾ ਮੈਂ ਕਿਹਾ ਵੀ ਤੁਸੀਂ ਪੁੱਛੋ ਆ ਮੰਮੀ ਨੂੰ ਜਾ ਕੇ ਮੇਲ ਆਈਏ ਸੱਚੀ ਮੇਰਾ ਮਾਸਾ ਦਿਲ ਨਹੀਂ ਲੱਗਦਾ ਉੱਥੇ ਨਾਲੇ ਇੱਥੇ ਹਨਾ ਅਸੀਂ ਇਕੱਠੇ ਰਹਿੰਦੇ ਸੀ ਤੇ ਹੁਣ ਇੱਕਦਮ ਹੀ ਵੱਖਰੇ ਵੱਖਰੇ ਹੋ ਗਏ ਆ ਤੇ ਹੋਰ ਤਰ੍ਹਾਂ ਹੁੰਦਾ ਵਾ ਹੁਣ ਨਹੀਂ ਪਤਾ ਚੰਗਾ ਵਾ ਤਾਂ ਮੰਨਦੀ ਸੀ ਤੇਰਾ ਦਿਲ ਨਹੀਂ ਸੀ ਲੱਗਦਾ ਵੀ ਮੈਨੂੰ ਮੇਲ ਨੂੰ ਜੀ ਕਰਦਾ ਸੀ ਤੇ ਚੱਲ ਦੋ ਚਾਰ ਦਿਨ ਤੁਖ ਹੋ ਜਾਂਦੀ ਮੈਂ ਫੋਨ ਤਾਂ ਤੂੰ ਕੀਤਾ ਸੀ ਤੇ ਫਿਰ ਇਹ ਆ ਵੀ ਦਿਲ 'ਚ ਲਾਉਣਾ ਪੈਣਾ ਹੁਣ ਸਹੁਰੇ ਗਈ ਆ ਇਹ ਥੋੜੇ ਦਿਨ ਹੋਏ ਤੈਨੂੰ ਆਈ ਨੂੰ ਤਾਂ ਅਗਲੇ ਸੋਚਣਗੇ ਵੀ ਇਹਦੀ ਮਾਂ ਘਰੇ ਸੱਦ ਲੈਂਗੀ ਲੈ ਮੰਮੀ ਫਿਰ ਕੀ ਹੋ ਗਿਆ ਜੇ ਮੈਂ ਆ ਗਈ ਹਾਂ ਤੇ
जे नहीं तुहानू चंगा लगन डिया तां मैं चल जन्नी आ। नहीं नहीं क्यों नहीं चंगा लगदा, चल बैठ तां मैं चाह बना के लैनी आ। रहन दो चाह वी, मैं चली जन्नी आ, चाह कप बनाउनी आ, कोई गल नहीं। हां जी मम्मी बैठे हो? हां बैठी आ। होर मना लिया बर्थडे जा दोस्त दा? हां जी मम्मी मना लिया वा, ओ पार्टी करनी ही ते ओ हुण करके ते सारे जाने घर आए आ। अच्छा ते ओथे बदो बदी टाइम लग गया। और फिर कल बैठे हैं भाभी जी होनी? वो गई अपने पेके। भाभी जी होनी पेके चल गए? आहो विपण इत्थे ही है ना, दो दिन ते कहंदे चल मैं पेकियां तो फेरा ही मारा वा। मम्मी तुसीं मेरे नाल मजाक तो नहीं करन दे? नहीं सच्ची पुछ लो भावे अमन नू। नहीं नहीं पुछना की आ, मैनू लगा तो शायद तुसीं मजाक करन दे आ, पर अज मैनू सवेरे भाभी जी ने यह गल आखी ही, बबलू तेनू मैं अज स्प्रिंग रोल बना के खवानी आ, ते मैं कोई गल नहीं भाभी जी बना लियो। भाभी ते चल गई है पेके, तू हुण भाभी दे स्प्रिंग रोल ही डिकी। वेलो मम्मी किदां मजाक करदी आ, ते जे भाभी जी हुंदे इत्थे ते उन्हां ने स्प्रिंग रोल बना के खवाउणे ही, तेनू जिहड़े मजाक सोचदे आ। चल कोई नहीं बना दूंगी तुहानू स्प्रिंग रोल वी जदों आऊंगी। चल पूजा चलिए हुण टाइम बड़ा हो गया वा। हाए जी अहीं अज रह लैंदे ते फिर की ही, रह लैंदे अज कल चल जांगे। तुसीं इदां करो मम्मी नूं फोन कर दो, करो अहीं सवेरे आ जांगे, सवेरे टाइम नाल चल जांगे, कुछ नहीं हुंदा। पूजा ये तू की कहण डई आ, मैं ते घर मम्मी नूं कह गया कि मैं घर शामां नूं आ जाणा वा। ओहो ते हुण की हो गया वा, तुसीं फोन कर दो हां मम्मी नूं, फोन करके गल कर लो, ये किड्डी वड्डी गल आ दस। पर पूजा परसों मेरी फ्लैट वी आ ते मैं जाणा वी आ, ते मैं कोई तैयारी वी नहीं कीती अजे तक। ये किड्डी क गल वा, नाले तुसीं मम्मी नूं फोन करके दस दो वी अहीं सवेरे आ जांगे, ते नाले उन्हां नूं कह दिओ वी तुसीं तैयारी कर छड्यो, कपड़े पा छड्डणगे तुहाडे बैग च, उन्हें अमन ने कर देना इन्ना का काम। पूजा मम्मी की सोचणगे, सानूं कह के की गए आ ते कर की डे आ। लिया फड़ाओ यार फोन, मैं मम्मी नाल गल कर लैनी आ, ये किड्डी क वड्डी गल आ।